बिस्मिल्लाहिर्रहमानिर्रहीम अस्सलामुअलैकुम ते थानू सारिਆਂ ਨੂੰ असद याकूब ਦੀ ਤਰਫੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਅੱਛਾ ਜੀ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਟਰੂ ਫਾਲਸ ਨਾਟ ਗਿਵਨ ਨੂੰ ਕਿੱਦਾਂ ਡਿਫਰੈਂਸ਼ੀਏਟ ਕਰਨਾ ਹੈ, ਇਹ ਟਾਈਪ ਕੀ ਹੁੰਦੀ ਹੈ, ਕੁਐਸਚਨ 'ਚ ਕਿਹੜੀ ਚੀਜ਼ 'ਤੇ ਧਿਆਨ ਮਾਰਨਾ ਹੈ। ਤੇ ਮੈਂ ਤੁਹਾਡੇ ਵਾਸਤੇ 3 ਕੁਐਸਚਨ ਸੋਲਵ ਕਰਾਂਗਾ। ਇੱਕ ਆਪਾਂ ਫਾਲਸ ਕੱਢਾਂਗੇ, ਇੱਕ ਆਪਾਂ ਨਾਟ ਗਿਵਨ ਕੱਢਾਂਗੇ, ਇੱਕ ਆਪਾਂ ਟਰੂ ਕੱਢਾਂਗੇ। ਠੀਕ ਹੈ, ਹੁਣ ਵੇਖਣਾ ਹੈ ਕਿ ਟਰੂ ਕਿੱਦਾਂ ਹੁੰਦਾ ਹੈ, ਫਾਲਸ ਕਿੱਦਾਂ ਹੁੰਦਾ ਹੈ, ਤੇ ਨਾਟ ਗਿਵਨ ਕਿੱਦਾਂ ਨਾਟ ਗਿਵਨ ਹੋਊਗਾ। ਅੱਛਾ ਜੀ, ਕੁਐਸਚਨ ਪੜ੍ਹਨੇ ਆ ਸਭ ਤੋਂ ਪਹਿਲੇ। ਟਰੂ ਫਾਲਸ ਨਾਟ ਗਿਵਨ 'ਚ ਤੁਸੀਂ ਸਭ ਤੋਂ ਪਹਿਲਾਂ ਕੁਐਸਚਨ ਪੜ੍ਹਨਾ ਹੈ। ਕੁਐਸਚਨ ਕੀ ਹੈ? ਮੈਰੀ ਕਰੀ। ਅੱਛਾ ਜੀ, ਮੈਰੀ ਕਰੀਜ਼ ਹਸਬੈਂਡ, ਕਿ ਉਹਦਾ ਜਿਹੜਾ ਖਸਮ ਮੈਰੀ ਕਰੀ ਦਾ ਜਿਹੜਾ ਬੰਦਾ ਸੀ, ਮਤਲਬ ਮੈਰੀ ਕਰੀਜ਼ ਹਸਬੈਂਡ ਵਾਜ਼ ਅ ਜੁਆਇੰਟ ਵਿਨਰ of both Mary Curie's Nobel Prizes। ਇਨਦਾ ਮਤਲਬ ਹੈ ਕਿ ਮੈਰੀ ਕਰੀ ਨੂੰ 2 ਇਨਾਮ ਮਿਲੇ, ਦੋਵਾਂ 'ਚ ਉਹਦਾ ਜਿਹੜਾ ਹਸਬੈਂਡ ਹੈ, ਹਸਬੰਦ ਜਿਹਨੂੰ ਕਹਿੰਦੇ, ਜਿਹਦਾ ਹਾਸਾ ਬੰਦ ਹੋ ਜਾਂਦਾ, ਉਹਦਾ ਜਿਹੜਾ ਹਸਬੰਦ ਹੈ, ਤੇ ਉਹ ਉਹਨਾਂ 'ਚ ਜੁਆਇੰਟ ਵਿਨਰ ਸੀ, ਕਿ ਦੋਵਾਂ ਨੂੰ ਰਲ ਕੇ ਇਨਾਮ ਮਿਲਿਆ ਸੀ, ਕਿ ਦੋਵੇਂ ਜੀਆਂ ਨੂੰ ਇਨਾਮ ਮਿਲਿਆ ਸੀ। ਹੁਣ ਜੇ ਤੇ ਮੈਰੀ ਕਰੀ ਦੇ ਦੋਵੇਂ ਇਨਾਮਾਂ 'ਚ ਉਹਦਾ ਹਸਬੈਂਡ ਪ੍ਰੋਪਰ ਜੁਆਇੰਟ ਵਿਨਰ ਸੀ ਤਾਂ ਇਹ ਟਰੂ ਹੋਊਗਾ। ਜੇ ਦੋਵਾਂ 'ਚੋਂ ਇੱਕ 'ਚ ਉਹਦਾ ਹਸਬੈਂਡ ਜੁਆਇੰਟ ਵਿਨਰ ਸੀ, ਇੱਕ ਉਹਨੂੰ ਕਿਸੇ ਹੋਰ ਦੇ ਨਾਲ ਰਲ ਕੇ ਇਨਾਮ ਮਿਲਿਆ, ਯਾਨੀ ਇੱਕ 'ਚ ਉਹਦਾ ਹਸਬੈਂਡ ਸੀ ਜੁਆਇੰਟ ਵਿਨਰ, ਤੇ ਇੱਕ ਨੋਬੈਲ ਪ੍ਰਾਈਜ਼ 'ਚ ਕੋਈ ਹੋਰ ਬੰਦਾ ਸੀ ਜਿਹੜਾ ਉਹਦਾ ਬੰਦਾ ਨਹੀਂ ਸੀ ਲੇਕਿਨ ਬੰਦਾ ਸੀ, ਤੇ ਇਹ ਫੇਰ ਹੋ ਜਾਊਗਾ ਫਾਲਸ। ਠੀਕ ਹੈ, ਹੁਣ ਇਹ ਚੀਜ਼ ਹੈ, ਜਦੋਂ ਵੀ ਟਰੂ ਫਾਲਸ ਨਾਟ ਗਿਵਨ ਸਟੇਟਮੈਂਟ ਪੜ੍ਹੋ, ਇਹ ਜ਼ਰੂਰ ਵੇਖੋ ਕਿ ਮੈਂ ਚੈੱਕ ਕੀ ਕਰਨਾ ਹੈ। ਤੁਹਾਡੇ 'ਚੋਂ ਕਈ ਇਹੋ ਜਿਹੇ ਹੁੰਦੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਚੈੱਕ ਕੀ ਕਰਨਾ। ਸਟੇਟਮੈਂਟ ਪੜ੍ਹ ਲਈ, ਕਿੱਦਾਂ ਪੜ੍ਹ ਲਈ, ਅੱਛਾ ਜੀ ਹੁਣ ਕੀ ਕਰਨ ਲੱਗਾ, ਹੁਣ ਪੈਸੇ 'ਚ ਪੜਾਂਗਾ। ਕੁਐਸਚਨ ਸਮਝ ਆਈ? ਹਾਂਜੀ ਆ ਗਈ। ਕੀ ਵੇਖਣਾ? ਮੈਰੀ ਕਰੀ ਵੇਖਣੀ ਹੈ। ਮੈਰੀ ਕਰੀ ਨਹੀਂ ਵੇਖਣੀ, ਵੇਖਣਾ ਹੈ ਕਿ ਉਹਦਾ ਖਸਮ, ਉਹਨੇ ਜਦੋਂ 2 ਇਨਾਮ ਉਹਨੂੰ ਜੁਆਇੰਟ ਨੋਬੈਲ ਪ੍ਰਾਈਜ਼ ਮਿਲੇ, ਦੋਵਾਂ 'ਚ ਉਹ ਹੈਗਾ ਸੀ ਜਾਂ ਇੱਕ 'ਚ ਉਹ ਸੀ ਜਾਂ ਇੱਕ 'ਚ ਉਹਨੇ ਫਿਰ ਬੰਦਾ ਚੇਂਜ ਕਰ ਲਿਆ ਸੀ। ਠੀਕ ਹੈ, ਇਹੀ ਆਪਾਂ ਵੇਖਣਾ ਹੈ। ਤੇ ਟਰੂ ਫਾਲਸ ਨਾਟ ਗਿਵਨ ਦੇ ਜਿਹੜੇ ਕੁਐਸਚਨਸ ਤੇ ਆਨਸਰਸ ਨੇ ਸੇਮ ਆਰਡਰ 'ਚ ਹੋਣਗੇ। ਹੁਣ ਆਪਾਂ ਚੱਲਨੇ ਆ ਪਹਿਲੇ ਪੈਰਾਗ੍ਰਾਫ ਤੇ, ਕਿਉਂਕਿ ਇਹ ਆਰਡਰ 'ਚ ਹੁੰਦੇ ਨੇ। ਯਾਦ ਰੱਖੋ, ਜਦੋਂ ਵੀ ਟਰੂ ਫਾਲਸ ਨਾਟ ਗਿਵਨ ਕੁਐਸਚਨ ਨੰਬਰ 1 2 3 4 5 6 ਆਏ ਨਾ, ਇਹ ਪਹਿਲੇ ਪੈਰਾਗ੍ਰਾਫ ਤੋਂ ਹੀ ਸਟਾਰਟ ਹੋਊਗਾ। ਕਹਿੰਦੇ ਨੇ ਮੈਰੀ ਕਰੀ ਇਜ਼ ਪ੍ਰੋਬੇਬਲੀ ਦਾ ਮੋਸਟ ਫੇਮਸ। ਹੁਣ ਆਪਾਂ ਸਭ ਤੋਂ ਪਹਿਲੇ ਸਕੈਨ ਕਰਨਾ ਹੈ ਨੋਬੈਲ ਪ੍ਰਾਈਜ਼। ਇਹ ਨੋਬੈਲ ਪ੍ਰਾਈਜ਼ ਮੈਨੂੰ ਲੱਭ ਗਿਆ ਜੀ, ਤੁਹਾਨੂੰ ਮੈਂ ਦੱਸਾਂ, ਇਹ ਹਾਂ ਚੌਥੀ ਲਾਈਨ 'ਚ। ਸ਼ੀ ਇਜ਼ ਫੇਮਸ ਫॉर ਹਰ ਵਰਕ ਔਨ ਰੇਡੀਓ ਐਕਟੀਵਿਟੀ ਐਂਡ ਵਾਜ਼ ਟਵਾਈਸ ਅ ਵਿਨਰ ਆਫ ਦਾ ਨੋਬੈਲ ਪ੍ਰਾਈਜ਼। ਠੀਕ ਹੋ ਗਿਆ। ਹੁਣ ਅੱਗੇ ਆਪਾਂ ਵੇਖਣਾ ਕਿ ਕੱਲੀ ਨੂੰ ਮਿਲਿਆ ਸੀ ਜਾਂ ਬੰਦੇ ਦੇ ਨਾਲ ਇੱਕ ਮਿਲਿਆ ਸੀ, ਦੋਵੇਂ ਮਿਲੇ ਸੀ। ਵਿਦ ਹਰ ਹਸਬੈਂਡ ਪੀਅਰ ਕਰੀ ਐਂਡ ਹੈਨਰੀ ਬੁਕਰੈਲ। ਓਕੇ, ਅੱਛਾ, ਇੱਕ ਤੇ ਹੋ ਗਿਆ ਹਰ ਹਸਬੈਂਡ ਪੀਅਰ ਕਰੀ। ਹੁਣ ਤੁਸੀਂ ਕਹੋਗੇ ਇਹ ਦੂਜਾ ਕੌਣ ਹੈ? ਬਈ ਹੁਣ ਹੋਏਗਾ, ਕੋਈ ਵੀ ਹੋਏਗਾ, ਉਹਦਾ ਜ਼ਾਤੀ ਮਸਲਾ ਹੈ, ਤੁਹਾਨੂੰ ਕੀ ਹੈ, ਤੁਸੀਂ ਆਪਦੇ ਕੰਮ ਨਾਲ ਕੰਮ ਰੱਖੋ। ਤੁਹਾਨੂੰ ਕਦੀ ਕਿਸੇ ਨੇ ਪੁੱਛਿਆ ਦੂਜਾ ਕੌਣ ਹੈ, ਤੀਜੀ ਕੌਣ ਹੈ, ਚੌਥੀ ਕੌਣ ਹੈ? ਹੈਨਰੀ ਬਕਰੈਲ। ਠੀਕ ਹੈ, ਹੈਨਰੀ ਬਕਰੈਲ। ਹੁਣ ਕੀ ਹੋਇਆ ਇਹ ਕਿ ਸ਼ੀ ਇਜ਼ ਫੇਮਸ ਫॉर ਹਰ ਵਰਕ ਔਨ ਰੇਡੀਓ ਐਕਟੀਵਿਟੀ ਐਂਡ ਵਾਜ਼ ਟਵਾਈਸ ਅ ਵਿਨਰ ਆਫ ਦਾ ਨੋਬੈਲ ਪ੍ਰਾਈਜ਼ ਵਿਦ ਹਰ ਹਸਬੈਂਡ। ਇੱਕ ਵਾਰੀ ਤੇ ਹਸਬੈਂਡ ਨਾਲ ਮਿਲ ਗਿਆ, ਪੀਅਰ ਕਰੀ ਇਹ ਉਹਦਾ ਨਾਂ ਹੈ, ਐਂਡ ਹੈਨਰੀ ਬੁਕੈਲ। ਹੁਣ ਹੈਨਰੀ ਦੇ ਨਾਲ ਹਸਬੈਂਡ ਨਹੀਂ ਲਾਇਆ, ਤੁਸੀਂ ਕਹੋਗੇ ਹਾਂ ਨਹੀਂ ਓਲੇ 'ਚ ਹੋਏਗਾ, ਨਹੀਂ ਓਲੇ 'ਚ ਨਹੀਂ ਹੈ, ਉਹਦਾ ਹਸਬੈਂਡ ਨਹੀਂ ਹੈ। ਸ਼ੀ ਵਾਜ਼ ਅਵਾਰਡਡ the 1903 Nobel Prize for Physics। ਹੁਣ ਕੁਐਸਚਨ ਕੀ ਹੈ? ਮੈਰੀ ਕਰੀਜ਼ ਹਸਬੈਂਡ ਵਾਜ਼ ਅ ਜੁਆਇੰਟ ਵਿਨਰ ਆਫ ਬੋਥ। ਨਹੀਂ, ਦੂਜੇ 'ਚ ਉਹਨੇ ਬੰਦਾ ਬਦਲ ਲਿਆ ਸੀ। ਠੀਕ ਹੈ, ਤਾਂ ਵਾਸਤੇ ਇਨਦਾ ਆਨਸਰ ਕੀ ਹੋਊਗਾ? FALSE, ਫਾਲਸ। ਗੁੱਡ, ਵੈਰੀ ਗੁੱਡ। ਠੀਕ ਹੋ ਗਿਆ। ਹੁਣ ਸਮਝ ਆਈ ਟਰੂ ਫਾਲਸ ਦੇ? ਹੁਣ ਵੀ ਕਿਸੇ ਨੂੰ ਸਮਝ ਨਾ ਆਈ ਨਾ ਤੇ ਮੈਂ ਛਿੱਤਰ ਲਾ ਲੈਣਾ। ਮੈਂ ਤੁਹਾਨੂੰ ਦੱਸਾਂ ਬਈ, ਹੱਦ ਹੁੰਦੀ ਹੈ ਨਾ ਹਰ ਚੀਜ਼ ਦੀ। ਤੁਹਾਨੂੰ ਇੰਨੀਆਂ ਆਸਾਨ ਕਰ ਕਰਕੇ ਚੀਜ਼ਾਂ ਮੈਂ ਸਿਖਾਈ ਜਾ ਰਿਹਾ ਤੇ ਤੁਸੀਂ ਫੇਰ ਹਜ਼ਮ ਨਹੀਂ ਕਰਦੇ। ਕੁਐਸਚਨ ਨੰਬਰ 2, ਮੈਰੀ ਬਿਕੇਮ ਇੰਟਰਸਟਿਡ ਇਨ ਸਾਇੰਸ ਵੈਨ ਸ਼ੀ ਵਾਜ਼ ਅ ਚਾਈਲਡ। ਕਿ ਜਦੋਂ ਉਹ ਜਵਾਕ ਹੀ ਹੁੰਦੀ ਸੀ, ਉਦੋਂ ਦੀ ਨਾ ਸਾਇੰਸਦਾਨਾਂ ਦੇ ਨਾਲ ਰਲ ਗਈ ਸੀ ਜਾ ਕੇ, ਉਦੋਂ ਦੇ ਬੜੇ ਸਾਇੰਸ ਦੇ ਪੁੱਠੇ ਕਾਰਨਾਮੇ ਕਰਦੀ ਸੀ। ਮੈਰੀ ਬਿਕੇਮ ਇੰਟਰਸਟਿਡ ਇਨ ਸਾਇੰਸ ਵੈਨ ਸ਼ੀ ਵਾਜ਼ ਅ ਚਾਈਲਡ। ਹੁਣ ਮੈਰੀ ਜੇ ਸਾਇੰਸ 'ਚ ਇੰਟਰਸਟਿਡ ਹੋ ਗਈ ਜਦੋਂ ਨਿੱਕੀ ਜਿੰਨੀ ਹੁੰਦੀ ਸੀ। ਠੀਕ ਹੈ, ਉਹ ਨਹੀਂ ਬੰਦਾ ਇੱਕ ਸੀ ਕਹਿੰਦਾ ਜਦੋਂ ਮੈਂ ਨਿੱਕਾ ਜਿੰਨਾ ਹੁੰਦਾ ਸੀ, ਇੱਕ ਵਾਰੀ ਮੈਂ ਕੋਠੇ ਤੋਂ ਡਿੱਗ ਪਿਆ ਸੀ। ਦੂਜਾ ਪੁੱਛਦਾ ਫੇਰ ਕੀ ਹੋਇਆ? ਹਾਏ ਤੂੰ ਮਰ ਗਿਆ ਸੀ ਕਿ ਬਚ ਗਿਆ ਸੀ? ਉਹ ਪਹਿਲਾਂ ਕਹਿੰਦਾ ਮੈਨੂੰ ਕੀ ਪਤਾ, ਮੈਂ ਤਾਂ ਨਿੱਕਾ ਜਿਹਾ ਹੁੰਦਾ ਸੀ। ਸੋ ਮੈਰੀ became interested in science when she was a child। ਇਸੇ ਵਜ੍ਹਾ ਤੋਂ ਮੈਂ ਪੰਜਾਬੀ 'ਚ ਚੈਨਲ ਬਣਾਇਆ ਹੈ। ਆਓ ਜੀ, from childhood ਆ ਜਾਓ ਸੈਕਿੰਡ ਪੈਰਾਗ੍ਰਾਫ ਤੇ। from childhood Mary was remarkable for her prodigious memory। ਇਹ ਤੇ ਹੋ ਗਈ ਮੈਮਰੀ। ਠੀਕ ਹੈ,
and at the age of 16 won a gold medal on completion of her secondary education. ਹੁਣ ਮੈਨੂੰ ਦੱਸੋ ਇੱਥੇ ਉਹਨਾਂ ਨੇ ਕੋਈ ਗੱਲ ਕੀਤੀ ਹੈ ਮੈਰੀ became interested in science when she was a child. ਹੁਣ ਤੁਹਾਡੇ ਚੋਂ ਕਈਆਂ ਨੂੰ ਖਾਰਿਸ਼ ਹੋਏਗੀ, ਤੁਸੀਂ ਕਹੋਗੇ from childhood Mary was remarkable for her prodigious memory. ਅੱਛਾ ਸਾਇੰਸ ਨਹੀਂ ਹੈ ਤੇ ਮੈਮਰੀ ਹੋ ਗਈ ਤੇ ਇਨ ਦਾ ਆਨਸਰ ਹੋ ਜਾਊਗਾ false. नहीं, दसो मैनू की है मैरी became interested in science when she was a child. They said from childhood Mary was remarkable for her prodigious memory. They did not mention any subject other than science. They in the answer ना ते true है ना ही false है. Actually it is not given. ਹੁਣ ਜ਼ਰਾ ਸੋਚੋ, ਪੈਰਾਗ੍ਰਾਫ ਦੁਬਾਰਾ ਵੇਖੋ, ਕੁਐਸਚਨ ਦੁਬਾਰਾ ਵੇਖੋ, ਠੀਕ ਹੈ, ਇਹ ਤੁਹਾਨੂੰ ਸਮਝ ਆਣੀ ਚਾਹੀਦੀ ਹੈ ਕਿ ਇਹ ਕਿੱਦਾਂ ਹੋ ਗਿਆ, ਠੀਕ ਹੈ। ਕੁਐਸਚਨ ਨੰਬਰ 3 ਤੇ ਆਓ ਜ਼ਰਾ। ਮੈਰੀ ਵਾਜ਼ ਏਬਲ ਟੂ ਅਟੈਂਡ ਦ ਸੋਬੋਰਨ ਬਿਕੋਜ਼, ਹੁਣ ਰੀਜ਼ਨ ਹੈ, ਠੀਕ ਹੈ, ਮੈਰੀ ਵਾਜ਼ ਏਬਲ ਟੂ ਅਟੈਂਡ ਦ ਸੋਬੋਰਨ ਬਿਕੋਜ਼ ਆਫ ਹਰ ਸਿਸਟਰਸ ਫਾਈਨੈਂਸ਼ੀਅਲ ਕੰਟਰੀਬਿਊਸ਼ਨ। ਹੁਣ ਸਭ ਤੋਂ ਪਹਿਲੇ ਆਪਾਂ ਲੱਭਣਾ ਹੈ ਸੋਬੋਰਨ, ਫਿਰ ਵੇਖਣਾ ਹੈ ਕਿ ਮੈਰੀ ਸੋਬੋਰਨ ਜਾਣ ਦੇ ਕਾਬਲ ਹੋਈ ਸੀ, ਅਟੈਂਡ ਕੀਤਾ ਉਹਨੇ, ਸੋਬੋਰਨ ਯੂਨੀਵਰਸਿਟੀ ਹੋ ਸਕਦੀ ਹੈ, ਉਹਨੂੰ ਅਟੈਂਡ ਕੀਤਾ ਕਿਉਂਕਿ ਉਹਦੀ ਜਿਹੜੀ ਭੈਣ ਸੀ ਉਹਨੇ ਉਹਨੂੰ ਪੈਸੇ ਦਿੱਤੇ, ਫਾਈਨੈਂਸ਼ੀਅਲ ਕੰਟਰੀਬਿਊਸ਼ਨ, ਕਿ ਹੁੰਦੀ ਨਹੀਂ ਵੱਡੀ ਭੈਣ ਨੇ ਕਿਹਾ ਚੱਲ ਤੂੰ ਪੜ੍ਹ ਲਿਖ ਜਾ, ਚੰਗੀ ਹੋ ਜਾ ਤੂੰ, ਬਾਜ਼ ਕਰਤੇ ਇਹੋ ਜਿਹੀਆਂ ਵੱਡੀਆਂ ਭੈਣਾਂ ਚੰਗੀਆਂ ਹੁੰਦੀਆਂ, ਛੋਟੀ ਵਿਆਹੀ ਜਾਂਦੀ ਹੈ ਤੇ ਵੱਡੀ ਵਿਚਾਰੀ ਫਿਰ ਬੈਠੀ ਰਹਿੰਦੀ ਹੈ, ਠੀਕ ਹੈ। ਸੋ ਮੈਰੀ ਵਾਜ਼ ਏਬਲ ਟੂ ਅਟੈਂਡ ਦ ਸੋਬੋਰਨ ਬਿਕੋਜ਼ ਆਫ ਹਰ ਸਿਸਟਰਸ ਫਾਈਨੈਂਸ਼ੀਅਲ ਕੰਟਰੀਬਿਊਸ਼ਨ। ਹੁਣ ਜ਼ਰਾ ਆਓ ਲੱਭੀਏ ਉਹਦੀ ਸਿਸਟਰ ਕਿੱਥੇ ਆ, ਆਪਾਂ ਰਲ ਕੇ ਮੈਰੀ ਦੀ ਸਿਸਟਰ ਲੱਭਨੇ ਆ। ਹਾਂ ਫਰੈਂਚ ਹੈ, ਬੜੇ ਚਿੱਟੇ ਹੁੰਦੇ ਨੇ ਫਰੈਂਚ। ਅੱਛਾ ਜੀ ਆ ਜਾਓ ਅੱਗੇ, ਇਹ ਲੱਭ ਗਈ ਮੈਨੂੰ ਇਹਦੀ ਸਿਸਟਰ ਬਰੋਨੀਆ। ਸੈਕਿੰਡ ਪੈਰਾਗ੍ਰਾਫ ਤੇ ਸੈਕਿੰਡ ਪੈਰਾਗ੍ਰਾਫ 'ਚ ਜਨਾਬ ਤੁਸੀਂ ਆ ਜਾਓ, ਚਲੋ ਆਪਾਂ ਇਹਨੂੰ ਥਰਡ ਲਾਈਨ 'ਚੋਂ ਪੜ੍ਹਨੇ। ਸੈਕਿੰਡ ਪੈਰਾਗ੍ਰਾਫ ਥਰਡ ਲਾਈਨ ਫਰੋਮ ਮਿਡਲ, ਬਿਕੋਜ਼ ਹਰ ਫਾਦਰ ਲੌਸਟ ਹਿਜ਼ ਸੇਵਿੰਗਸ ਥਰੂ ਬੈਡ ਇਨਵੈਸਟਮੈਂਟ she then had, now she to murad hai Mary, she then had to take work as a teacher. Acha ji, from her earnings she was able to finance her sister Bronica. ठीक है, ਹੁਣ ਕੀ ਕਹਿ ਰਹੇ ਨੇ, from her earnings she was able to finance her sister Bronica's medical studies in Paris on the understanding, ਹੁਣ ਜਿਨ੍ਹਾਂ ਨੇ ਇੱਥੋਂ ਤੱਕ ਪੜ੍ਹਿਆ ਨਾ ਉਹਨਾਂ ਨੇ ਫੌਰਨ ਕਹਿਣਾ ਲੈ ਬਈ ਲੱਭ ਗਿਆ ਮੈਨੂੰ, ਇਹਦਾ ਆਨਸਰ ਹੈ false. Mary was able to finance her sister. Question ਕੀ ਹੈ, question ਹੈ Mary was able to attend the Sorbonne because of her sister. ਨਹੀਂ, ਉਹਦੀ ਸਿਸਟਰ ਗਈ ਸੀ ਉਹਦੀ ਵਜ੍ਹਾ ਤੋਂ, ਤੇ ਆਨਸਰ ਹੋ ਜਾਊਗਾ false. ਤੇ ਬਾਹਰ ਆ ਕੇ ਬੜੇ ਸ਼ੇਖੇ ਹੋਣਗੇ, ਹੈ ਮੇਰੇ ਤੇ ਸਾਰੇ ਸਹੀ ਹੋ ਗਏ, ਮੈਂ ਤੇ ਇੱਕ ਇੱਕ ਕਰਕੇ ਲੱਭਿਆ ਸੀ। ਅੱਗੇ ਵੀ ਪੜ੍ਹਨਾ ਹੈ, ਅੱਗੇ ਕੀ ਕਹਿ ਰਿਹਾ, on the understanding that Bronia would in turn later help her to get an education. ਕਿ ਪਹਿਲੇ ਤੂੰ ਮੇਰੇ ਪਿੰਡੇ ਤੇ ਖਾਰਿਜ ਕਰ, ਬਾਅਦ 'ਚ ਮੈਂ ਤੇਰੇ ਪਿੰਡੇ 'ਚ ਖਾਰਿਜ ਕਰਾਂਗੀ। ਗੱਲ ਸਮਝਦੇ ਹੋ ਨਾ, ਠੀਕ ਹੈ। ਤੇ ਪਹਿਲੇ ਉਹ ਟੀਚਰ ਬਣੀ, ਉਹਨੇ ਪੈਸੇ ਦਿੱਤੇ ਆਪਦੀ ਭੈਣ ਨੂੰ ਕਿ ਲੈ ਤੂੰ ਪੜ੍ਹ ਲੈ, ਕਿ ਇਸ ਅੰਡਰਸਟੈਂਡਿੰਗ ਤੇ ਕਿ ਜਦੋਂ ਤੂੰ ਪੜ੍ਹ ਕੇ ਨੌਕਰੀ ਲੱਗੇਗੀ ਫਿਰ ਤੇਰੇ ਪੈਸਿਆਂ ਤੋਂ ਮੈਂ ਪੜਾਂਗੀ। ਮੈਂ ਕਹਿੰਦਾ ਗ੍ਰੇਟ ਲੋਕਾਂ ਦੇ ਕੰਮ ਹੀ ਇਹੋ ਜਿਹੇ ਹੁੰਦੇ ਨੇ ਕਿ ਚੱਲ ਮੈਂ ਨੌਕਰੀ ਕਰਨੀ ਹੈ, ਤੂੰ ਆਇਲਟਸ ਕਰ ਲੈ ਤੇ ਬਾਅਦ 'ਚ ਤੂੰ ਜਦੋਂ ਆਇਲਟਸ ਕਰਕੇ ਬਾਹਰ ਚਲੀ ਜਾਏਗੀ ਮੈਨੂੰ ਪੈਸੇ ਭੇਜੀ, ਮੈਂ ਆਇਲਟਸ ਕਰ ਲਾਂਗੀ। ਕਿਆ ਬਾਤ ਹੈ, ਸਾਡੇ ਇੱਥੇ ਮੁੱਕਰ ਜਾਂਦੇ ਨੇ, ਕੁੜੀਆਂ ਵਿਆਹ ਕਰਕੇ ਕੈਨੇਡਾ ਟੁਰ ਜਾਂਦੀਆਂ, 6 ਬੈਂਡ ਆ ਗਿਆ, ਪੈਸੇ ਨਹੀਂ ਨੇ, ਅੱਛਾ ਜੀ ਵਿਆਹ ਕਰ ਲਓ ਕਿਸੇ ਮੁੰਡੇ ਦੇ ਨਾਲ, ਚਲੋ ਜੀ ਬਾਹਰ ਗਈਆਂ, ਉੱਥੇ ਜਾ ਕੇ ਮੁੱਕ ਗਏ। ਮੈਂ ਮੂਵੀ ਵੇਖੀ ਸੀ ਉਹ ਦੱਸ ਰਿਹਾ ਤੁਹਾਨੂੰ, ਹਮੇਸ਼ਾ ਨਹੀਂ ਹੁੰਦਾ। ਕੁਐਸਚਨ ਨੰਬਰ 3 ਕੀ ਹੈ, ਮੈਰੀ ਵਾਜ਼ ਏਬਲ ਟੂ ਅਟੈਂਡ ਦ ਸੋਬੋਰਨ ਬਿਕੋਜ਼ ਆਫ ਹਰ sister's financial contribution. That's absolutely right. Understanding ਕੀ ਸੀ, ਪਹਿਲੇ ਮੈਰੀ ਨੇ ਆਪਣੀ ਸਿਸਟਰ ਨੂੰ ਪੈਸੇ ਦੇਣੇ ਸੀ, ਬਾਅਦ 'ਚ ਉਹਦੀ ਸਿਸਟਰ ਨੇ ਉਹਨੂੰ ਪੈਸੇ ਦੇਣੇ ਸੀ। ਸੋ ਦੀ ਆਨਸਰ ਇਜ਼ ਐਕਚੁਅਲੀ ਟਰੂ। ਮੈਰੀ ਵਾਜ਼ ਏਬਲ ਟੂ ਅਟੈਂਡ ਦ ਸੋਬੋਰਨ ਬਿਕੋਜ਼ ਆਫ ਹਰ ਸਿਸਟਰਸ ਫਾਈਨੈਂਸ਼ੀਅਲ ਕੰਟਰੀਬਿਊਸ਼ਨ। ਸਮਝ ਆ ਗਈ? ਟਰੂ ਫਾਲਸ ਨਾਟ ਗਿਵਨ 'ਚ ਕੀ ਪੜ੍ਹਨਾ ਹੈ, ਕੀ ਫੜਨਾ ਹੈ, ਕਿੱਦਾਂ ਫੜਨਾ ਹੈ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਕਿੱਦਾਂ ਪੈਸੇਜ ਦੇ ਨਾਲ ਰਲਾਉਣਾ ਹੈ, ਮੈਚ ਕਰਨਾ ਹੈ, ਠੀਕ ਹੈ, ਅਤੇ ਉਸ ਤੋਂ ਬਾਅਦ ਤੁਹਾਨੂੰ ਆਨਸਰ ਲੱਭੇਗਾ। ਥੈਂਕ ਯੂ ਵੈਰੀ ਮੱਚ ਜੀ। ਜੇ ਪੰਜਾਬੀ 'ਚ ਤੁਹਾਨੂੰ ਮਨੋਰੰਜਨ ਮਿਲਦਾ ਹੈ, ਪੰਜਾਬੀ 'ਚ ਸਰੂਰ ਆਉਂਦਾ ਹੈ, ਅਤੇ ਇਸ ਪੰਜਾਬੀ ਚੈਨਲ ਨੂੰ ਪ੍ਰਮੋਟ ਕਰੋ, ਵੀਡੀਓਜ਼ ਨੂੰ ਸ਼ੇਅਰ ਕਰੋ, ਆਪਦੇ YouTube 'ਤੇ ਵੀਡੀਓਜ਼ ਨੂੰ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ, ਮਤਲਬ ਮੈਂ ਚਾਹ ਰਿਹਾ ਕਿ ਪੂਰੀ ਪੰਜਾਬੀ ਆਇਲਟਸ ਦੀ ਕਮਿਊਨਿਟੀ ਬਣ ਜਾਏ ਅਤੇ ਤੁਹਾਨੂੰ ਸਾਰਿਆਂ ਨੂੰ ਇੱਕੋ ਜਹਾਜ਼ 'ਚ ਬਿਠਾ ਕੇ ਨਾ 400 ਬੰਦਾ ਆਪਾਂ ਜਹਾਜ਼ ਭਰ ਕੇ ਲਾਹੌਰੋਂ ਆਪਾਂ ਚਲਾਵਾਂਗੇ, 200 ਬੰਦਾ ਇੱਥੋਂ ਭਰਾਂਗੇ, 200 ਬੰਦਾ ਆਪਾਂ ਅੰਮ੍ਰਿਤਸਰ ਤੋਂ ਭਰਾਂਗੇ, ਫਿਰ ਬਾਕੀ ਸ਼ਹਿਰਾਂ 'ਚੋਂ ਵੀ ਹਰ ਹਫ਼ਤੇ ਫਲੈਟ ਚੱਲਿਆ ਕਰੂਗੀ, ਚੰਡੀਗੜ੍ਹ ਤੋਂ ਵੀ, ਫਿਰ ਪਿਸ਼ਾਵਰ ਤੋਂ ਵੀ, ਕਰਾਚੀ ਤੋਂ ਵੀ, ਅੰਮ੍ਰਿਤਸਰ, ਚੰਡੀਗੜ੍ਹ, ਲੁਧਿਆਣਾ ਅਤੇ ਸਾਰੇ ਸ਼ਹਿਰ ਆਪਾਂ ਉੱਥੋਂ ਫਲਾਈਟ ਚਲਾਵਾਂਗੇ, ਠੀਕ ਹੈ। ਐਕਟਿਵ ਹੋ ਜਾਓ ਅਤੇ ਪੰਜਾਬੀ ਨੂੰ ਆਪਾਂ ਮਾਂ ਬੋਲੀ ਹੈ ਸਾਡੀ, ਇਹਨੂੰ ਲੈ ਕੇ ਚੱਲਣਾ ਅਤੇ ਪੰਜਾਬੀ ਰਾਹੀਂ ਆਇਲਟਸ ਕਰਕੇ ਅਸੀਂ ਉੱਥੇ ਜਾ ਕੇ ਗੋਰਿਆਂ ਨੂੰ ਪੰਜਾਬੀ ਸਿਖਾ ਦੇਣੀ ਹੈ। ਮੈਂ ਕਹਿੰਦਾ ਮਜ਼ਾ ਆ ਜਾਏ,
ਗੋਰੇ ਗੁੱਸਾ ਖਾ ਕੇ ਅੰਗਰੇਜ਼ੀ ਦੀ ਬਜਾਏ ਗੋਰੇ ਪੰਜਾਬੀ 'ਚ ਗਾਲਾਂ ਕੱਢ ਰਹੇ ਹਨ, ਉਹ ਰਿਆ ਤੈਨੂੰ ਮੈਂ ਤੁਹਾਡੀ ਮੈਂ ਓਕੇ ਆਲ ਦਾ ਬੈਸਟ। ਮੈਂ ਆਨਲਾਈਨ ਆਇਟਸ ਦੀ ਕੋਚਿੰਗ ਵੀ ਦੇਣਾ ਹੈ, ਜੇ ਤੁਹਾਡੇ 'ਚੋਂ ਕੋਈ ਆਨਲਾਈਨ ਮੇਰੀ ਆਇਟਸ ਦੀ ਕਲਾਸ ਜੁਆਇਨ ਕਰਨਾ ਚਾਹਵੇ ਤੇ ਮੇਰਾ WhatsApp ਦਾ ਨੰਬਰ ਦਿੱਤਾ ਹੈ, ਉਹਦੇ ਤੇ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਅਸਦ ਯਾਕੂਬ ਵਿਸ਼ੇਜ਼ ਯੂ ਆਲ ਦਾ ਬੈਸਟ, ਟੇਕ ਕੇਅਰ, ਅੱਲਾ ਹਾਫਿਜ਼ ਐਂਡ ਸਤਿ ਸ਼੍ਰੀ ਅਕਾਲ।